मेरे बच्चे दुखी होंगे, मैं तो बच्चों के सामने रोती भी नहीं हूँ, मेरे बच्चे दुखी हो जाएंगे। बीते दिन ओमान दे विच इक शिप हादसा हुंदा है जिस दे विच तकरीबन 16 भारतीय क्रू मेंबर सन, उन्हां नूं जिन्हां दे विचों 10 नूं रेस्क्यू कर लिया गया अते 6 हले भी भाल इंडियन नेवी हले तक भाल कर रही है। साडे नाल रजिंदर ने, रजिंदर दी वाइफ ने, उन्हां नाल गल करदे आ। मैडम की नाम है? निर्मल मन्हास। निर्मल जी, कदों गए सी, तुहानूं किस तरह पता लगा कि ये जिहड़ा जहाज आ हादसाग्रस्त हो गया? मैनूं इह 16 तरीक दी रात नूं पता लगा, कंपनी वालों मैसेज आया जी। 16 तरीक नू मैं दिने उन्हां नू पुछदी रह रही हां कि नैट क्यों नहीं कम करे, क्योंकि कदी उन्हां दा नैट बंद नहीं हुंदा। अगर नैट बंद भी हुंदा तां भी छोटा जिहा मैसेज छड़ दिंदे सी कि मैं अज थोड़ा बिजी हाँ निर्मल, मैं बाद विच गल करांगा। लेकिन मंडे ट्यूसडे मतलब 15-16 तरीक नू बिल्कुल गल नहीं हुई। तो 16 तरीक रात नू मैनू कंपनी वालियां दा मैसेज आंदा कि इस तरह शिप जिहड़ा वो डुब गया, टेढ़ा हो गया, तो जिहड़े क्रू है वो सब नहीं है उहदे विच। ਉਹਦੇ ਬਾਅਦ ਵਿੱਚ ਤਾਂ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਸਾਡਾ ਕੀ ਹਾਲ ਹੈ, ਮਤਲਬ ਸਾਡੀ ਸਮਝ ਹੀ ਖਤਮ ਹੋ ਗਈ ਹੈ। ਅਸੀਂ ਇਹੀ ਕਹਿੰਦੇ ਹਾਂ ਹਾਦਸੇ ਹੁੰਦੇ ਜ਼ਿੰਦਗੀ ਵਿੱਚ ਹੋ ਗਏ ਨੇ, ਪਰ 9 ਆਦਮੀ ਮਿਲ ਸਕਦੇ ਹੈ, ਉਹ 6 ਕਿਉਂ ਨਹੀਂ ਮਿਲ ਰਹੇ? ਅਗਰ ਉਹ ਬੋਟ ਲੈ ਕੇ ਨਿਕਲੇ ਨੇ, ਉਹ ਕਿੱਥੇ ਨੇ, ਫਸੇ ਦੇ ਨੇ, ਕਿਹੜੀ ਹਾਲਤ ਵਿੱਚ ਹੈ? ਰੈਸਕਿਊ ਚਾਲੂ ਕੀਤਾ ਜਾਵੇ ਜਿਹੜਾ ਕਿ 22 ਤਰੀਕ ਦਾ ਬੰਦ ਹੈ, ਤਾਂ ਕਿ ਸਾਡੇ ਆਦਮੀ ਸਾਡੇ ਘਰ ਆਉਣ, ਆਪਣੇ ਬੱਚਿਆਂ ਵਿੱਚ ਸਾਨੂੰ ਵੀ ਸੁੱਖ ਮਿਲੇ। ਫੈਮਿਲੀ 'ਚ ਕੌਣ ਕੌਣ ਹੈ ਤੁਹਾਡੇ ਨਾਲ? ਮੈਂ ਅਤੇ ਮੇਰਾ ਬੇਟਾ, ਬੇਟੀ ਬੜੀ ਹੈ, ਉਹਦੀ ਸ਼ਾਦੀ ਕਰ ਦਿੱਤੀ, ਉਹ ਆਪਣੇ ਸਸੁਰਾਲ ਹੈ। ਕਦੋਂ ਜੁਆਇਨ ਕੀਤੀ ਸੀ ਇਹਨਾਂ ਨੇ ਨੇਵੀ? ਮਤਲਬ ਕਦੋਂ ਜੁਆਇਨਿੰਗ ਹੋਈ ਸੀ? ਪਹਿਲਾਂ ਦੱਸ ਦਿਓ ਜੀ ਨਾ, ਤੁਸੀਂ ਪਹਿਲਾਂ ਰਿਟਾਇਰ ਹੋ ਗਏ ਸੀ? ਹਾਂਜੀ, ਪਹਿਲੇ ਇੰਡੀਅਨ ਨੇਵੀ 'ਚ ਕੰਮ ਕਰਦੇ ਸੀ, 99 'ਚ ਰਿਟਾਇਰ ਹੋ ਕੇ, ਫਿਰ ਬਾਅਦ 'ਚ ਇਹਨਾਂ ਨੇ ਕੁਛ ਕਰੂਜ਼ ਲਾਈਨ 'ਚ ਸ਼ਿਪਿੰਗ 'ਚ USA ਦੇ ਕੰਮ ਕੀਤਾ 7-8 ਸਾਲ। ਠੀਕ ਹੈ ਜੀ। ਉਹਦੇ ਬਾਅਦ 'ਚ ਇਹਨਾਂ ਨੇ ਮਰਚੈਂਟ ਨੇਵੀ ਜੁਆਇਨ ਕੀਤੀ, ਬਹੁਤ ਅੱਛਾ ਚੱਲ ਰਿਹਾ ਸੀ, ਬਹੁਤ ਖੁਸ਼ ਸੀ। ਐਸਾ ਨਹੀਂ ਹੈ ਉਹ ਕਦੀ ਡਰਦੇ ਸੀ, ਬਹੁਤ ਦਲੇਰ ਇਨਸਾਨ ਹੈ, ਉਹ ਡਰਦੇ ਨਹੀਂ ਹੈ। ਉਹਨਾਂ ਨੇ ਮੈਨੂੰ 12-13 ਤਰੀਕ ਨੂੰ ਵੀ ਕਿਹਾ, ਨਿਰਮਲ ਪਾਣੀ ਭਰ ਰਿਹਾ ਸ਼ਿਪ 'ਚ। ਮੈਂ ਬੋਲੀ ਪਾਣੀ ਭਰ ਜਾਏਗਾ ਤਾਂ ਕਿਤਨੀ ਟੈਨਸ਼ਨ ਹੋਤੀ? ਬੋਲਦੇ ਕੋਈ ਟੈਨਸ਼ਨ ਨਹੀਂ ਹੋਤੀ, ਸ਼ਿਪ ਟੇਢਾ ਹੋ ਗਿਆ ਤਾਂ ਥੋੜ੍ਹਾ ਪਾਣੀ ਭਰ ਗਿਆ ਤਾਂ ਹਮ ਲੋਕੋਂ ਨੇ ਨੱਟ ਟਾਈਟ ਕਰ ਦੀਏ ਤਾਂ ਅਭੀ ਠੀਕ ਹੋ ਗਿਆ ਯਾਰ। ਤਾਂ ਬੋਲੀ ਫਿਰ ਵੀ ਐਸਾ ਕੁਛ ਹੋ ਜਾਏ ਤੋ? ਬੋਲਦੇ ਐਸਾ ਕੁਛ ਨਹੀਂ, ਹਮ ਬੋਟ ਪਕੜ ਕੇ ਨਿਕਲ ਜਾਏਂਗੇ, ਡਰ ਵਾਲੀ ਕੋਈ ਬਾਤ ਨਹੀਂ ਹੈ। ਹਮ ਤੋ ਜੋ ਹਾਦਸਾ ਹੋ ਗਿਆ ਡਰ ਤੋ ਜ਼ਰੂਰ ਲਗਾ, ਪਰ ਫਿਰ ਵੀ ਮੈਂ ਹਮ ਵੀ ਦਲੇਰ ਹਾਂ, ਹਮ ਵੀ ਡਿਫੈਂਸ ਮੇਂ ਆ, ਹਮਾਰੇ ਪਾਪਾ, ਮੇਰੇ ਪਤੀ, ਮੇਰੇ ਸਸੁਰ, ਮੇਰੇ ਬਾਬਾ ਸਸੁਰ ਲੈਫਟੀਨੈਂਟ, ਸਭ ਹਮ ਡਿਫੈਂਸ ਪਰਸਨ ਮੇਂ, ਬਹੁਤ ਦਲੇਰ ਹਾਂ। ਲੇਕਿਨ ਐਸਾ ਨਹੀਂ ਹੈ ਕਿ ਹੋ ਗਿਆ ਤੋ ਅਭੀ ਮਿਲਨੇ ਚਾਹੀਏ ਥੇ, ਇਤਨਾ ਟਾਈਮ ਕਿਉਂ ਹੋ ਗਿਆ? ਬਹੁਤ ਟੈਨਸ਼ਨ ਹੋ ਗਈ ਹੈ। ਟੈਨਸ਼ਨ ਕਿਆ ਹੈ, ਜਿਸਕਾ ਆਦਮੀ ਘਰ ਮੇਂ ਨਹੀਂ, ਬੱਚੋਂ ਕਾ ਬਾਪ ਨਹੀਂ ਹੈ, ਤੋ ਕੋਈ ਜ਼ਿੰਦਗੀ ਹੈ ਕਿਆ? ਕਿਆ ਲਗਤਾ ਹੈ ਕਿ ਆਪਕੀ ਤਬ ਲਾਸਟ ਟਾਈਮ ਬਾਤ ਹੋਈ ਸੀ ਕਿ ਰੈਸਕਿਊ ਬੰਦ ਕਰ ਦਿਆ ਗਿਆ ਜਾਂ ਰੈਸਕਿਊ ਵੀ ਚੱਲ ਰਿਹਾ ਹੈ? ਹਮੇ ਬੋਲ ਰਹੇ ਹੈ ਮੌਸਮ ਖਰਾਬ ਹੈ ਔਰ 22 ਤਰੀਕ ਸੇ ਰੈਸਕਿਊ ਇਕਦਮ ਬੰਦ ਹੈ, ਔਰ ਉਹ ਜੰਗਲ ਮੇਂ ਗਾੜੀਆਂ ਸੇ ਢੂੰਡ ਰਹੇ ਹੈ, ਔਰ LIC ਪਾਲਿਸੀ ਵਾਲੇ ਬਾਹਰ ਬੈਠੇ ਹੈ 4 ਦਿਨ ਸੇ, ਤੋ ਉਨਕੋ ਆਗੇ ਓਮਨ ਗੌਰਮੈਂਟ ਜੋ ਹੈ ਵੋ ਪਰਮਿਸ਼ਨ ਨਹੀਂ ਦੇ ਰਹੀ ਹੈ ਸਰਚ ਕਰਨੇ ਕਾ, ਸ਼ਿਪ ਕੋ ਬਾਹਰ ਨਿਕਾਲਨੇ ਕਾ। ਕਿਆ ਮੰਗ ਕਰਤੇ ਹੋ? ਹਮ ਕਿਆ ਮੰਗ ਕਰਤੇ, ਹਮੇ ਤੋ ਆਪਣੇ ਆਦਮੀ ਚਾਹੀਏ, ਜਿਸ ਮੇਂ ਹਮਾਰੇ 4 ਇੰਡੀਅਨ ਹੈ, 2 ਸ਼੍ਰੀਲੰਕਨ ਹੈ, ਹਰ ਇੱਕ ਆਦਮੀ ਆਪਣੇ ਫੈਮਲੀ ਕੇ ਲੀਏ, ਕਮਾਨੇ ਕੇ ਲੀਏ ਬਾਹਰ ਜਾਤਾ, ਨਾ ਕਿ ਅਗਰ ਗ੍ਰਸਤ ਹੋ ਗਿਆ, ਹਾਦਸਾ ਹੋ ਗਿਆ ਤੋ ਢੂੰਡੋ ਉਨਕੋ, ਚੁੱਪ ਚਾਪ ਕਿਉਂ ਬੈਠੇ ਹੋ? ਉਨਕੋ ਕਿਹਾ ਕੋਈ ਪੋਲਿਸੀ ਵਾਲੇ ਪੈਸਾ ਦੇ ਦੇਣਗੇ, ਹਮੇ ਪੈਸਾ ਨਹੀਂ ਚਾਹੀਏ, ਹਮੇ ਆਪਣਾ ਆਦਮੀ ਚਾਹੀਏ। ਰਜਿੰਦਰ ਦੇ ਵਾਈਫ ਸਾਡੇ ਨਾਲ, ਰਜਿੰਦਰ ਦਾ ਬੇਟਾ ਵੀ ਨੇ ਭਾਅ ਜੀ, ਕੀ ਨਾਮ ਹੈ? ਹਾਂਜੀ, ਮੇਰਾ ਨਾਮ ਡਾਕਟਰ ਨਿਸ਼ਾਂਤ ਮਨਾਜ਼ ਸਿੰਘ। ਡਾਕਟਰ ਜੀ, ਡਾਕਟਰ ਮਨਾਜ਼ ਜੀ, ਕਦੋਂ ਲਾਸਟ ਟਾਈਮ ਤੁਹਾਡੀ ਗੱਲ ਹੋਈ ਸੀ ਪਾਪਾ ਦੇ ਨਾਲ? ਇਹ ਹਮਾਰੀ 14 ਤਾਰੀਖ ਦਾ ਸੰਡੇ ਥਾ, ਰਾਤ ਕੋ ਲਾਸਟ ਮੈਸੇਜ ਆਇਆ ਥਾ ਪਾਪਾ ਕਾ, ਕਿ ਵਹੀ ਡਿਸਕਸ਼ਨ ਚੱਲ ਰਹਾ ਥਾ ਕਿ ਮੈਂ ਆਨੇ ਵਾਲਾ ਹੂੰ ਪੰਜਾਬ, ਕਿਆ ਕਰਨਾ ਹੈ, ਮਤਲਬ ਵਹੀ ਨਾਰਮਲ ਜੋ ਬਾਤੇਂ ਹੋਤੀ ਹੈ ਵੋ। ਉਸਸੇ ਪਹਿਲੇ ਯੇ ਮੰਮੀ ਜੋ ਬਤਾ ਰਹੀ ਹੈ ਕਿ ਸ਼ਿਪ ਥੋੜਾ ਸਾ ਪਾਣੀ ਭਰ ਰਹਾ ਥਾ, ਜੋ ਵਾਟਰ ਪੰਪ ਕਰਕੇ ਵੋ ਲੋਕ ਬਾਹਰ ਨਿਕਾਲ ਰਹੇ ਥੇ, ਔਰ ਥੋੜਾ ਨਟ ਬਟ ਡੂ ਸੇ ਤੋ ਕੋਸ਼ਿਸ਼ ਕਰ ਰਹੇ ਥੇ ਸਭ ਸਹੀ ਰੱਖਣ ਕਾ, ਤੋ ਪਾਪਾ ਐਸੇ ਥੇ ਕਿ ਨਾਰਮਲ ਹੈ ਕਿ ਇਹ ਅਭੀ ਪਾਣੀ ਭਰ ਰਹਾ, ਹਮ ਨਿਕਾਲ ਰਹੇ, ਬਾਕੀ ਹੈਂਡਲ ਕਰ ਰਹੇ, ਕੋਈ ਪ੍ਰੋਬਲਮ ਹੋਗੀ ਤਾਂ ਫਿਰ ਪਾਪਾ ਨੇ ਬਤਾਇਆ ਥਾ ਕਿ ਨੈਕਸਟ ਸਟੈਪ ਕਿਆ ਲਿਆ ਜਾਏਗਾ। ਅਭੀ ਆਪਕੀ ਕਿਸੀ ਸੇ ਹਾਈ ਥੋਟੀ ਸੇ ਬਾਤ ਹੋਈ ਹੈ ਕਿ ਰੈਸਕਿਊ ਚੱਲ ਰਹਾ ਹੈ? ਨਹੀਂ, ਮਤਲਬ ਹਾਈ ਅਥਾਰਟੀ ਨੇ ਬਸ ਹਮੇ ਇਨਫੋਰਮ ਕੀਆ, ਹਮਾਰੀ ਬਾਤ ਨਹੀਂ ਹੋਈ, ਹਮੇ ਬਸ ਇਨਫੋਰਮ ਕੀਆ ਗਿਆ ਹੈ ਕਿ ਰੈਸਕਿਊ ਬੰਦ ਕਰ ਦਿਆ ਗਿਆ 22 ਤਾਰੀਖ ਕਾ, ਔਰ ਇਸਕੇ ਇਲਾਵਾ ਨਾ ਹਮੇ ਕਿਸੀ ਨੇ ਅਪਰੋਚ ਕੀਆ ਹੈ, ਹਮੇ ਕੋਈ ਰੈਗੂਲਰ ਅਪਡੇਟ ਦੇਣੇ ਕੇ ਲਈ ਕਿਸੀ ਨੇ ਕੋਸ਼ਿਸ਼ ਕੀ ਹੈ ਨਾ, ਕੁਛ ਐਸਾ ਕੁਛ ਵੀ ਨਹੀਂ ਹੈ। ਹਮਨੇ ਬਹੁਤ ਜ਼ਰੀਏ ਲੈਟਰ ਭਿਜਵਾਇਆ ਉਨਕੋ, ਬਟ ਉਹਨਾਂ ਨੇ ਉਹ ਦੇਖੇ ਵੀ ਹੈ ਕਿ ਨਹੀਂ,
उसके बारे में कुछ किया भी है कि नहीं हमें कुछ नहीं पता उस बारे में। क्या मांग करते हो आप? मांग तो यही है कि सर्च एंड रेस्क्यू उनका कंटिन्यू मतलब वापस से शुरू किया जाए। अगर वो वहाँ पर कहीं है तकलीफ में है वो जो कि है ही वो, तो वो वापस ढूंढने की कोशिश की जाए उन्हें। कि वही है कि ऐसे किसी इंसान को छोड़ थोड़ी सकते हैं वहाँ पर वो। ਤਾਂ ਸਾਹਿਬ ਜਿੰਦਰ ਦੇ ਫੈਮਿਲੀ ਮੈਂਬਰ ਜਿਨ੍ਹਾਂ ਨੇ ਦੱਸਿਆ ਕਿ ਜੇਕਰ ਸਰਕਾਰ ਅਤੇ ਛਿਪ ਦੇ ਉਹਨਾਂ ਦੇ ਵੱਲੋਂ ਜੇਕਰ ਬੰਦ ਕਰ ਦਿੱਤਾ ਗਿਆ ਰੈਸਕਿਊ ਤਾਂ ਉਸਨੂੰ ਦੁਬਾਰਾ ਚਲਾਇਆ ਜਾ ਸਕੇ ਤਾਂ ਜੋ ਉਹਨਾਂ ਦੇ ਫੈਮਿਲੀ ਮੈਂਬਰ ਉਹਨਾਂ ਦੇ ਵਿੱਚ ਸਹੀ ਸਲਾਮਤ ਵਾਪਸ ਘਰ ਆ ਸਕਣ। ਕੈਮਰਾਮੈਨ ਜੱਸੀ ਦੇ ਨਾਲ ਅਮਰੀਕ ਕੁਮਾਰ, ਨਿਊਜ਼ 18 ਹੁਸ਼ਿਆਰਪੁਰ।